हाँ जी, क्या हाल चाल है सारे? तो उम्मीद करता सारे ठीक होंगे। हुण आपां पार्ट 5 ते आ गए, 48 लॉज ऑफ पावर दे। ते एक भाई ने मैनूं कहा सी कि मैं प्लेलिस्ट बनाता ये बुक दे सारे जिन्ने भी पार्ट आए ने, हैं तां करके मैं प्लेलिस्ट बनाती। सो फॉर एग्जाम्पल, जे आह वीडियो कोई नवा बंदा देख रहा, तुसीं प्लेलिस्ट ते जाके पहले पार्ट तो शुरू कर सकते हो। सो थोनू बैटर समझ आ जूगी चीज़ की, ठीक है। तो बाकी मैं थोनू पुछना चाहुंदा सी भी आह बुक दे ना, ये तो बाद मे बी 4 पार्ट होर आउणगे, क्योंकि उस तो बाद किताब ही खत्म हो जाणी आ। सो ये जो सीरीज़ खत्म हो गया, आपां कोई नवा सीरीज़ शुरू करिए या तुसी कुछ होर देखना चाहते हो? तुसी किद्दां दा कॉन्टेंट पसंद करोगे? ठीक है, मेरे को ऑलरेडी 2-3 आइडिया हैगे ने, पर मैं थोड़ी भी जानना चाहता हाँ तुसी किस टाइप की वीडियो देखना पसंद करोगे, तो जरूर मैनू लिखो कॉमेंटा विच। ते आपां हुण स्टार्ट करते हैं पार्ट 5 नाल। सो आपां लॉ नंबर 17 ते पहुँच गए सी। ओके, हुण लॉ नंबर 17 कहिंदा कल्टीवेट एन एयर ऑफ अनप्रडिक्टेबिलिटी। हुण अनप्रडिक्टेबल का मतलब हुंदा भी थोड़ी नैक्सट मूव जी लोगों को पता ना हो, आइडिया जहाँ ना लगा सकन भी इन्हें हुण की करना। जिंदगी कई इदा के बंदे होंगे ने जिहड़े दूजे की लाइफ बहुत दखल अंदाजी देंगे ने, है ना। उन्होंने सुकून नहीं मिलता जब तक उन्होंने पता नहीं लगता भी बाकी बंदे की कर रहे हैं। इन्ना ज़्यादा वो आपकी जिंदगी नहीं इंट्रस्ट पाते जिन्ना ज़्यादा उन्होंने दूजे की जिंदगी इंट्रस्ट हों भी वह बंदा की कर रहा, की जा रहा, कि घूम फिर रहा, की करता रहा सारा दिन, की खाता पीता रहा, ये लैवल तक बंदा पहुँच जाता। सो लोगों हमेशा हों रहा। मैं सोचता कदे कदे जे लोग इन्नी एनर्जी जिनी एनर्जी लोग दूजा की जिंदगी दखलअंदाजी देने नहीं लाते हैं, जे इन्नी एनर्जी वो आपकी जिंदगी ला ना कितना कित पहुँच जाना। प्राइवेसी बाबे बहुत जरूरी है बंदा। चल आप हम सारे सोशल मीडिया से आया, मैं भी सोशल मीडिया से हाँ, पर कई हद तक मतलब हरेक चीज़ की लिमिट होंगी, कई चीज़ा बंदा नहीं दिखाता क्योंकि प्राइवेसी होंगी। ਤਾਂ ਕਰਕੇ ਤੁਸੀਂ ਜੇ ਇਕੱਲੀ ਇਕੱਲੀ ਚੀਜ਼ ਆਪਦੀ ਦਿਖਾਓਗੇ ਲੋਕਾਂ ਨੂੰ, ਤੁਹਾਡੇ ਬਾਰੇ ਇਕੱਲੀ ਇਕੱਲੀ ਚੀਜ਼ ਪਤਾ ਹੋਊਗੀ, ਐਂ ਤੁਹਾਡੀ ਨਿੱਕੀ ਨਿੱਕੀ ਗੱਲ ਪਤਾ ਹੋਊਗੀ, ਇਹ ਬਹੁਤ ਡੇਂਜਰਸ ਚੀਜ਼ ਆ ਤੁਹਾਡੇ ਲਈ ਹੋਈ, ਕਿਉਂਕਿ ਲੋਕ ਉਹੀ ਚੀਜ਼ਾਂ ਤੁਹਾਡੇ ਖਿਲਾਫ਼ ਵਰਤ ਸਕਦੇ ਨੇ। ਹੁਣ ਮੈਂ ਅਸਿਊਮ ਕਰਦਾ ਕਿ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਓਬਵੀਅਸਲੀ ਤੁਹਾਡੇ 'ਚੋਂ ਕਾਫ਼ੀ ਜਾਣੇ ਇੰਡੀਆ ਤੋਂ ਵੀ ਹੋ, ਅਤੇ ਮੈਂ ਦੇਖਿਆ ਸੀ ਕਾਫ਼ੀ ਜਾਣੇ ਮੇਰੀ ਉਮਰ ਦੇ ਵੀ ਹੋਣਗੇ, ਹੈ ਨਾ। ਹੁਣ ਮੈਂ ਅਸਿਊਮ ਕਰਦਾ ਵੀ ਮੇ ਬੀ ਤੁਸੀਂ ਪਲੱਸ ਟੂ ਖਤਮ ਕੀਤੀ ਹੈ ਜਾਂ ਤੁਸੀਂ ਕਾਲਜ ਖਤਮ ਕੀਤਾ, ਮੇ ਬੀ ਹੁਣ ਕੈਨੇਡਾ ਆਉਣ ਦੇ ਪਲੈਨ ਨੇ, ਤੁਸੀਂ ਆਇਲਸ ਕਰਨ ਲੱਗਣਾ। ਚਲੋ ਆਂਟੀ ਗੁਆਂਢੀਆਂ ਨੇ ਤਾਂ ਤੁਹਾਨੂੰ ਪੁੱਛਣਾ ਹੀ ਆ, ਹਾਂ ਪੁੱਤ ਹੁਣ ਕੀ ਕਰੇਗਾ? ਉਹਦਾ ਆਇਲਸ ਕਰਨੀ ਸ਼ੁਰੂ ਕਰਤੀ, ਫਾਈਲ ਲਾਤੀ ਕੈਨੇਡਾ ਦੀ। ਇਕੱਲੀ ਇਕੱਲੀ ਚੀਜ਼ ਇਕੱਲੀ ਇਕੱਲੀ ਡੀਟੇਲ ਪੁੱਛਣਗੇ। ਹਰੇਕ ਚੀਜ਼ ਜ਼ਰੂਰੀ ਨਹੀਂ ਗੀ ਵੀ ਤੁਸੀਂ ਹਰੇਕ ਚੀਜ਼ ਲੋਕਾਂ ਨੂੰ ਦੱਸੋ, ਅਨਪ੍ਰੈਡਿਕਟੇਬਲ ਏਅਰ ਜੀ ਹੋਵੇ ਆਲੇ ਦੁਆਲੇ ਵੀ, ਮਤਲਬ ਜੇ ਤੁਹਾਨੂੰ ਕੋਈ ਪੁੱਛੂਗਾ ਹਾਂ ਬਈ ਕੈਨੇਡਾ ਦੀ ਫਾਈਲ ਕੈਨੇਡਾ ਜਾਣ ਦੀ ਤਿਆਰੀਆਂ ਨੇ, हाँ यार देखो बस की बनता, बस गल खत्म। क्योंकि अगला बंदा भी जो देखूगा ना भी ये सीधा जवाब दिता नहीं, वो आप ही पुछण हट जाता। पीस ऑफ माइंड, आपकी शांति ज़्यादा जरूरी है। जो 24 घंटे लोग दखलअंदाजी देंदे रहते हैं, बंदे नूं आप ही नहीं शांति मिलती यार। सो यही सीगा लॉ नंबर 17। बुक का लॉ नंबर 18 कहिंदा डू नॉट बिल्ड फोर्ट्रेसेस टू प्रोटेक्ट योर सैल्फ, आइसोलेशन इज़ डेंजरस। हुण तुसीं सोचदे होवोंगे इहदा मतलब की आ, ऑथर कहना चाहुंदा भी आपदे आप नूं आइसोलेट करके ना बंदा आपदे आप नूं ईजी टारगेट बना लैंदा, ठीक है। तुसीं आप कल्ले रहोगे, ऐं चारे दीवारां च बस कल्ले रहोगे, ये तुहाडे लई कोई इन्नी बेनीफिशियल चीज़ नहीं। कहण दा मतलब ये आ भी तुहाडी जान पहचान होनी चाहीदी आ, तुहाडी पहुँच होनी चाहीदी आ, तां हमेशा कदे भी आपदे आप नूं आइसोलेट ना करिया करो। तुहाडा सर्कल वधिया बंदिया नाल होना चाहीदा, ठीक है। ऐं नहीं गा भी मैं कल्ला ही ठीक हाँ, क्योंकि ये कहण दी गल हुंदी आ, पर कदे कदे जिंदगी च कदे कदे इदां दी चीज़ हो जाती है, किसी ना किसी की लोड़ पैंदी रहिंदी आ। हुण फॉर एग्जाम्पल सिंगर ला लो, है सिंगरां दी कित्थे तों कित्थे तक पहुँच हुंदी आ, उन्हां दी मे बी पुलिस च किसी ना जान पहचान हुंदी आ, उन्हां दी पॉलिटिक्स विच किसी ना किसी नूं जाणदे हुंदे ने। उह तां आ क्योंकि उन्हां नूं पता भी जे साडी वधिया जान पहचान बनी रहूगी साडा ही फायदा, जे असीं आए आइसोलेट आपदे आप नूं कर लिया असी बहुत ईजी टारगेट बन जाएंगे। तो करके बहुत जरूरी आ कि थोड़े वधिया बंद जान पहचान बनी रहे, बैटर यह आ कि वह बंदे थोड़े न पावरफुल हो, क्योंकि जिंदगी का कोई पता नहीं गा कि हुंदा रहिंदा, लोड़ पैंदी रहिंदी आ। तां करके आपदे आप नूं कदे आए आइसोलेट ना टोटली कर लिया करो, क्योंकि बंदा आप ईजी टारगेट बन जाता जिवें मैं पहला कहा सीगा। सो यह सीगा लॉ नंबर 18। बुक का लॉ नंबर 19 कहता नो हु यू आर डीलिंग विद, डू नॉट ऑफेंड द रोंग परसन। सो जिंदगी ना कदे कदे इदा के लोग होंगे ने जेडे हमेशा चीज़ याद रखते हैं, ठीक है। तुम उन्होंने कुछ कहता ना
ਉਹ ਭੁੱਲਦੇ ਨਹੀਂ ਹੈਗੇ ਈਜ਼ੀਲੀ। ਸੋ ਇਹ ਕਹਿਣ ਦਾ ਮਤਲਬ ਇਹ ਆ ਵੀ ਕਦੇ ਵੀ ਗਲਤ ਬੰਦੇ ਨਾਲ ਪੰਗਾ ਨਾ ਲਓ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕਿਸ ਟਾਈਪ ਦੇ ਬੰਦੇ ਨਾਲ ਡੀਲ ਕਰ ਰਹੇ ਹੋ। ਉਹ ਬੰਦਾ ਖਤਰਨਾਕ ਵੀ ਹੋ ਸਕਦਾ ਤੁਹਾਡੇ ਲਈ। ਤੁਸੀਂ ਮੇ ਵੀ ਉਹਨਾਂ ਨੂੰ ਕੋਈ ਗੱਲ ਕਹਿਤੀ ਨਾ, ਉਹ ਮਨ ਵਿੱਚ ਰੱਖਦੇ ਨੇ ਗੱਲ, ਭੁੱਲਦੇ ਨਹੀਂ ਇੰਨੀ ਛੇਤੀ। ਅਤੇ ਉਹ ਬੰਦਿਆਂ ਦੇ ਮਨ ਵਿੱਚ ਇਹ ਵੀ ਚੀਜ਼ ਹੁੰਦੀ ਆ ਬਦਲੇ ਦੀ, ਜਿਹਨੂੰ ਆਪਾਂ ਰਿਵੈਂਜ ਕਹਿ ਦੇਈਦਾ। ਤਾਂ ਕਰਕੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿਸ ਟਾਈਪ ਦੇ ਬੰਦੇ ਨਾਲ ਡੀਲ ਕਰ ਰਹੇ ਹੋ। ਕਿਉਂਕਿ ਕਦੇ ਕਦੇ ਬੰਦਾ ਆਪ ਪੰਪ 'ਚ ਆ ਕੇ ਨਾ ਆਪਦੀ ਦਲੇਰੀ ਦਿਖਾਉਣ ਦੇ ਚੱਕਰ 'ਚ, ਆਪਦੀ ਵਾਹ ਵਾਹ ਕਰਾਉਣ ਦੇ ਚੱਕਰ 'ਚ ਬੰਦਾ ਆਪ ਹੀ ਰਗੜਿਆ ਜਾਂਦਾ, ਕਿਉਂਕਿ ਅੱਗੇ ਵੀ ਉਹਨੂੰ ਗਲਤ ਬੰਦਾ ਟੱਕਰ ਜਾਂਦਾ। ਤੁਹਾਡਾ ਆਪਦਾ ਮਨ ਸਾਫ ਆ ਨਾ, ਅਤੇ ਪਰ ਫਿਰ ਵੀ ਲਾ ਲਓ ਤੁਹਾਡੀ ਕੋਈ ਇਨਸਲਟ ਕਰ ਰਿਹਾ, ਤੁਸੀਂ ਪਤਾ ਕੀ ਕਰਨਾ? ਕੁਛ ਵੀ ਨਹੀਂ ਕਰਨਾ। ਕਿਉਂਕਿ ਜਿਹੜਾ ਬੰਦਾ ਮਾੜਾ ਕੰਮ ਕਰਦਾ ਉਹਨੂੰ ਅੱਗੇ ਨਾ ਅੱਗੇ ਜਾ ਕੇ ਉਹੀ ਸੇਮ ਚੀਜ਼ ਉਹਦੇ 'ਤੇ ਵਾਪਸ ਆ ਜਾਂਦੀ ਹੈ। ਤੁਸੀਂ ਉਹਨੂੰ ਜਵਾਬ ਦਿਓਗੇ ਤਾਂ ਤੁਹਾਡੇ 'ਤੇ ਉਹ 'ਚ ਕੋਈ ਫਰਕ ਨਹੀਂ ਹੈਗਾ। ਹਰੇਕ ਚੀਜ਼ ਦਾ ਕੌਨਸੀਕੁਐਂਸ ਹੁੰਦਾ। ਤੁਹਾਨੂੰ ਲੱਗਦਾ ਵੀ ਤੁਸੀਂ ਅੱਜ ਕਿਸੇ ਦਾ ਮਾੜਾ ਕਰਤਾ, ਤੁਸੀਂ ਬਚ ਜਾਓਗੇ, ਅੱਗੇ ਨਾ ਅੱਗੇ ਤੁਹਾਨੂੰ ਵੀ ਉੱਦਾਂ ਦਾ ਬੰਦਾ ਕੋਈ ਟੱਕਰ ਜਾਣਾ, ਉਹਨੇ ਤੁਹਾਡੇ ਨਾਲ ਸੇਮ ਚੀਜ਼ ਕਰਨੀ ਆ। ਜਿਹੜੀ ਚੀਜ਼ ਬੰਦਾ ਕਰਦਾ ਉਹੀ ਉਹਦੇ 'ਤੇ ਵਾਪਸ ਆ ਜਾਂਦੀ ਆ, ਚਾਹੇ ਉਹ ਚੰਗੀ ਚੀਜ਼ ਹੋਵੇ। ਤੁਸੀਂ ਕਿਸੇ ਦਾ ਚੰਗਾ ਕੀਤਾ ਨਾ, ਤੁਹਾਨੂੰ ਵੀ ਚੰਗੇ ਬੰਦੇ ਮਿਲਣਗੇ। ਤੁਸੀਂ ਕਿਸੇ ਨਾਲ ਮਾੜਾ ਕੀਤਾ, ਤੁਹਾਡੇ ਨਾਲ ਵੀ ਅੱਗੇ ਨਾ ਅੱਗੇ ਜਾ ਕੇ ਉਹੀ ਸੇਮ ਲਾਈਫ ਐਕਸਪੀਰੀਅੰਸ ਹੋਊਗਾ। ਇਹਨੂੰ ਲਾਅ ਆਫ ਅਟਰੈਕਸ਼ਨ ਵੀ ਕਹਿ ਦਿੰਦੇ ਨੇ। ਤੁਸੀਂ ਜਿੱਦਾਂ ਦੇ ਹੈਗੇ ਹੋ ਉੱਦਾਂ ਦੇ ਬੰਦੇ, ਉੱਦਾਂ ਦੇ ਸਿਚੁਏਸ਼ਨ ਅਟਰੈਕਟ ਕਰਦੇ ਹੋ ਆਪਣੀ ਲਾਈਫ ਵਿੱਚ। ਲਾਅ ਨੰਬਰ 20 ਕਹਿੰਦਾ ਡੂ ਨੋਟ ਕਮਿਟ ਟੂ ਐਨੀ ਵਨ। ਠੀਕ ਹੈ, ਕਦੇ ਵੀ ਕਮਿਟ ਨਹੀਂ ਹੋਣਾ ਕਿਸੇ ਵੀ ਸਾਈਡ ਨਾਲ। ਕਹਿਣ ਦਾ ਮਤਲਬ ਇਹ ਆ, ਹੁਣ ਤੁਸੀਂ ਇਮੈਜਿਨ ਕਰੋ ਇੱਕ ਗਰੁੱਪ ਆ ਇਹ ਬੰਦਿਆਂ ਦਾ, ਹੈ ਆ ਇੱਕ ਗਰੁੱਪ ਆ, ਇਹ ਗਰੁੱਪ ਨੂੰ ਹੁਣ ਅੱਧ 'ਚ ਵੰਡ ਕੇ ਦੋ ਗਰੁੱਪ ਹੋ ਗਏ, ਹੈ ਇਹ ਦੋਨਾਂ ਦੀ ਬਣਦੀ ਨਹੀਂ ਗੀ। ਆ ਇੱਕ ਕਹਿੰਦਾ ਵੀ ਇਹ ਗਲਤ ਨੇ, ਅਤੇ ਆਹ ਵਾਲੇ ਕਹਿੰਦੇ ਨੇ ਵੀ ਨਹੀਂ ਇਹ ਗਲਤ ਨੇ, ਅਸੀਂ ਸਹੀ ਹਾਂ। ਅਤੇ ਤੁਸੀਂ ਮਿਡਲ ਮੈਨ ਹੋ, ਹੈ ਨਾ। ਜਦ ਤੱਕ ਤੁਸੀਂ ਵਿੱਚ ਵਿਚਾਲੇ ਵਾਲੇ ਬੰਦੇ ਹੋਵੋਗੇ ਨਾ, ਤੁਸੀਂ ਪਾਵਰ 'ਚ ਹੋਵੋਗੇ, ਸਾਰੇ ਦੋਨੇ ਜਿਹੜੇ ਹਿੱਸੇ ਹੋਣਗੇ ਉਹ ਤੁਹਾਨੂੰ ਵਧੀਆ ਮੰਨਣਗੇ ਅਤੇ ਤੁਹਾਡੇ ਰਿਸਪੈਕਟ ਕਰਨਗੇ। ਅਤੇ ਜੇ ਕੋਈ ਫੈਸਲਾ ਫੁਸਲਾ ਹੁੰਦਾ ਉਹ ਥੋਤੋਂ ਸਲਾਹ ਲੈਂਦੇ ਨੇ। ਜਿੱਦਣ ਤੁਸੀਂ ਕਿਸੇ ਨਾਲ ਹਿੱਸਾ ਲੈ ਲਿਆ ਨਾ, ਕਿਸੇ ਕੋਈ ਗਰੁੱਪ ਨਾਲ ਕਮਿਟ ਹੋ ਗਏ, ਆਟੋਮੈਟਿਕਲੀ ਚਾਹੇ ਤੁਸੀਂ ਆਪਦੇ ਵੱਲੋਂ ਸਹੀ ਬੰਦੇ ਹੋ, ਆਟੋਮੈਟਿਕਲੀ ਜਿਹੜੇ ਦੂਜੇ ਗਰੁੱਪ ਦੇ ਬੰਦੇ ਹੋਣਗੇ ਉਹ ਤੁਹਾਨੂੰ ਨਫ਼ਰਤ ਕਰਨ ਆ ਜਾਣਗੇ, ਅਤੇ ਤੁਸੀਂ ਆਪਦੇ ਆਪ ਨੂੰ ਇੱਦਾਂ ਹੀ ਟਾਰਗੇਟ ਬਣਾ ਲਿਆ। ਜਦ ਤੱਕ ਤੁਸੀਂ ਵਿੱਚ ਵਿਚਾਲੇ ਵਾਲੇ ਬੰਦੇ ਹੋਵੋਗੇ ਨਾ, ਵੀ ਕੋਈ ਤੁਸੀਂ ਸਾਈਡ ਕਿਸੇ ਨਾਲ ਨਹੀਂ ਲਈ ਹੈਗੀ, ਤੁਸੀਂ ਪਾਵਰ 'ਚੋਂ। ਇਹ ਔਥਰ ਕਹਿੰਦਾ ਇੱਕ ਟ੍ਰਿੱਕ ਹੀ ਆ ਵੀ ਪਾਵਰ 'ਚ ਕਿੱਦਾਂ ਰਹਿਣਾ। ਜਿੱਦਣ ਤੁਸੀਂ ਕਿਸੇ ਨਾਲ ਸਾਈਡ ਲੈ ਲਿਆ ਨਾ, ਉੱਦਣ ਹੀ ਤੁਹਾਡੀ ਪਾਵਰ ਸਾਰੀ ਚਲ ਗਈ। ਤਾਂ ਕਰਕੇ ਹਮੇਸ਼ਾ ਕਦੇ ਵੀ ਇਹ ਇਕੱਲੇ, ਇਹ ਹੁਣ ਹਰੇਕ ਸਿਚੁਏਸ਼ਨ 'ਚ ਨਹੀਂ ਆਪਾਂ ਕਹਿ ਸਕਦੇ, ਪਰ ਜ਼ਿਆਦਾ ਸਿਚੁਏਸ਼ਨ ਵਿੱਚ ਜਿੱਥੇ ਕੋਈ ਗਰੁੱਪ ਹੁੰਦਾ ਬੰਦਿਆਂ ਦਾ, ਕਦੇ ਵੀ ਇੱਕ ਪਾਸੇ ਨਾ ਕਮਿਟ ਨਾ ਹੋ। ਠੀਕ ਆ, ਵਿੱਚ ਵਿਚਾਲੇ ਵਾਲੇ ਜਦ ਤੱਕ ਰਹੋਗੇ ਉਹ ਤੁਹਾਡਾ ਹੀ ਫਾਇਦਾ ਉਹ 'ਚ, ਅਤੇ ਸਾਰੇ ਤੁਹਾਨੂੰ ਸਹੀ ਮੰਨਣਗੇ, ਤੁਹਾਡੇ ਕੋਲ ਆਉਣਗੇ ਜੋ ਕੋਈ ਫੈਸਲਾ ਸਲਾਹ ਕਰਨੀ ਹੋਊਗੀ। ਅਤੇ ਇਹ ਸੀਗਾ ਲਾਅ ਨੰਬਰ 20। ਹੁਣ ਮੈਨੂੰ ਕਈ ਵੀਰ ਕਹਿੰਦੇ ਹੁੰਦੇ ਨੇ ਵੀ ਬਾਈ ਇੰਨੇ ਜ਼ਿਆਦਾ ਦਿਨ ਨਾ ਛੱਡਿਆ ਕਰ, ਤੂੰ ਨਾਲ ਦੀ ਨਾਲ ਹੀ ਇੱਕ ਨਵੀਂ ਵੀਡੀਓ ਚਾੜ੍ਹਿਆ ਕਰ। ਬਾਈ ਮੈਂ ਸੱਚ ਗੱਲ ਦੱਸਾਂ ਨਾ, ਮੈਨੂੰ ਅਸਲ 'ਚ ਤੁਹਾਡੇ ਨਾਲ ਵੀ ਜ਼ਿਆਦਾ ਕਾਹਲੀ ਹੁੰਦੀ ਆ ਵੀ ਮੈਂ ਬਾਹਲਾ ਗੈਪ ਨਾ ਵਿੱਚ ਪੈਣ ਦੇਵਾਂ, ਮੈਂ ਨਾਲ ਦੀ ਨਾਲ ਇੱਕ ਨਵਾਂ ਪਾਰਟ ਚਾੜ੍ਹਦੇ ਕਰਾਂ। ਪਰ ਯਾਰ ਹੋਰ ਵੀ ਕਾਫੀ ਜ਼ਿਆਦਾ ਕੰਮ ਹੁੰਦੇ ਨੇ, ਹੁਣ ਲਾਈਫ ਕਾਫੀ ਬਿਜ਼ੀ ਚੱਲ ਰਹੀ ਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਵੀ ਹਫ਼ਤਾ ਨਾ ਟੱਪਣ ਦੇਵਾਂ, ਨਾਲ ਦੀ ਨਾਲ ਇੱਕ ਨਵਾਂ ਪਾਰਟ ਚਾੜ੍ਹਦਿਆ ਕਰਾਂ। ਠੀਕ ਹੈ, ਤਾਂ ਤੁਸੀਂ ਨਾਲ ਜੁੜੇ ਹੋਏ ਹੋ ਤਾਂ ਕਰਕੇ ਮੈਂ ਪਹਿਲਾਂ ਤੁਹਾਨੂੰ ਪੁੱਛਿਆ ਸੀ ਵੀ ਤੁਸੀਂ ਇਹ ਤੋਂ ਬਾਅਦ ਕਿਸ ਟਾਈਪ ਦੀ ਵੀਡੀਓ ਦੇਖਣਾ ਚਾਹੋਗੇ। ਠੀਕ ਹੈ, ਕਿਉਂਕਿ ਮੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਤੁਸੀਂ ਜਿਹੜੇ ਸਾਰੇ ਦੇਖ ਰਹੇ ਹੋ ਤੁਹਾਨੂੰ ਕਿਸ ਟਾਈਪ ਦੀ ਵੀਡੀਓ ਪਸੰਦ ਆ, ਅਤੇ ਉਹੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤਾਂ ਕਰਕੇ ਜ਼ਰੂਰ ਮੈਨੂੰ ਕਮੈਂਟਾਂ ਵਿੱਚ ਦੱਸਿਓ ਤੁਸੀਂ ਅੱਗੇ ਆਉਣ ਵਾਲੇ ਟਾਈਮ ਵਿੱਚ ਕਿੱਦਾਂ ਦੀ ਵੀਡੀਓ ਦੇਖਣਾ ਚਾਹੋਗੇ। ਅਤੇ ਟਰੈਵਲ ਵਲੌਗਸ ਪਹਿਲਾਂ ਮੈਂ ਪਾਉਂਦਾ ਸੀ, ਆਉਣ ਵਾਲੇ ਟਾਈਮ 'ਚ ਟਰੈਵਲ ਵਲੌਗਸ ਹੋਰ ਆਉਣਗੇ, ਪਰ ਵਿੱਚ ਆਪਾਂ ਇੱਦਾਂ ਦੀਆਂ ਵੀ ਵੀਡੀਓ ਪਾਉਣੀਆਂ ਨੇ। ਠੀਕ ਹੈ, ਅਤੇ ਅੱਜ ਵਾਲਾ ਪਾਰਟ ਆਪਾਂ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਜੇ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਅਤੇ ਸਬਸਕ੍ਰਾਈਬ ਕਰ ਦਿਓ, ਅਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।